الرجيم اللهم كن لوليك الحجة ابن الحسن العسكري عليه الصلاة والسلام صلواتك عليه وعلى آبائه في هذه الساعة وفي كل ساعة وليا وحافظا وقائدا وناصرا ودليلا وعينا حتى تسكنه ارزقته وتمتعه فيها طويلا اللهم صل على محمد وعلى محمد وعجل فرجهم وسائل مخرجهم بلند صلوات نعرہ تکبیر نعرہ رسالت نعرہ حیدری مشکل خوشحالی یا علی علیہ السلام ادرکنی فی سبیل اللہ بلند صلوات چودہ دی عظمت دعا ہے مالک کون و مکان تھوڑا اس دربار عالی چل کے آیا مانیان سادات ازام دے صفے بچھایا تمام ذاکرین دی بڑائی منا چیز دی حاضری چودہ دے صدقے مالک اپنی خصوصی بارگاہ وچ قبول فرما جتنے زن و مرد نشیا سید امتی جتنے قدم چل گئے وارثاں نے قرآن دے ذکر شریک ہوئے مالک بادشاہ امام حسین علیہ السلام دے پتراں دی عزت دے صدقہ بڑا ہر قدم عبادت شمار فرما خزانہ غیب چوں ہر مومن دی مولا مدد فرما بہت بڑی دعا ہے اس وقت تک کوئی ماتمی عزادار علی و ولی اللہ بڑھن والا موت نہ ویکھے جب تک وہ چودہ دا زوار نہ بڑھ جائے دعا دے وارث حجت قائم ہادی بر امام زمن دے مالک جلدی ظہور فرما تو سسا گنہگاراں مالک پاک سیدہ دے بچڑے دی زیارت نصیب فرما دعائیں قبولیت واسطے وارث دی آمد واسطے اچھی صلوات مقروض کیوں نہ ہو یہ زمانہ حسین کا حاضری لواؤنی ذاکری نے منواؤنی ذاکران دے سلطان دی نگری مقروض کیوں نہ ہو یہ زمانہ حسین کا مقروض کیوں نہ ہو یہ زمانہ حسین کا جب خود خدا ہوا ہے دیوانہ حسین کا مقروض جی وہ بابا حیدری غازی رنگ لاوے مقروض کیوں نہ ہو یہ زمانہ حسین کا جب خود خدا ہوا ہے دیوانہ حسین کا مقروض تیرے وجود پہ لعنت ہے اس لیے دل میں یزید ہے پیٹ میں کھانا حسین کا اچھی وہ بے اچھی سلوا ہے اللہ وکھرا بنایا بالکل حاضری ہے تجا سوچے دے وہ دیو سو میں جناب دا سلام کر وے ڈھیر ساری نوکریاں دیتیاں دعا لئیے باوے اور تو حکم آئی حاضری ہو گئی ہے آپ دے چہریاں دی زیارت ہو گئی ہے کوئی ذاکری پکاونی نہیں ٹھیک ہے نا ہاں پکاون تے مو ڈھیر سارا وقت لگ وے اللہ وکھرا بنایا رتبہ حسین دا اللہ وکھرا بنایا رتبہ حسین دا اللہ وکھرا بنایا رتبہ حسین دا اللہ وکھرا بسم اللہ حسین دا اللہ وکھرا بنایا رتبہ حسین دا اللہ وکھرا بنایا بابا جی نہ مجمع تے کوئی گلہ ہے نہ لنگر والا کوئی گلہ ہے نہ دیرے تے کوئی گلہ ہے سوند والے تے گلہ ہے یہ لڑدی مجلس شروع ہوئی ہے نو غازی رنگ لایا آیا نظر ہی نہیں حسین دا اللہ وکھرا بنایا جڑا سونڈ والا اتنے پائے نوکری دے والا دعا
حسین دا اللہ وکھرا بنائے رتبہ آیا ہے تینوں واضح رنگ لائے تینوں واضح جھتے آئی تھے باؤ رتبہ حسین دا اللہ وکھرا بنائے وہ جشنہ دے تھکے ہو نوے ہوئے مجھے ہاں تیرے آسرے دے پڑھنا سے مولا اگلے سال ہو دبے دے بھی حسین دا ان سونا بنا کچھ دی دی کے رو گئی ہے حسین دا سانی ملدا نہ کوئی زارا دچین دا سانی ملدا نہ کوئی زارا دچین دا سانی ملدا نہ کوئی زارا دچین دا اللہ وکھرا بنایا ہے حسین دا اللہ وکھرا میں نے ویکھی جیو جیو سونا سخیاں دا سلطان اے لجپال کریم تے سونا سخیاں دا سلطان اے ترے شعبان کوئی وے آیا جی وے آئے قرآن اے اللہ وکھرا بنایا دوے حجو حضری غازی رنگ لاوے اے اٹھو یا آیا تھا اچھا اچھا اے انکل تا حسین دی مہربانی ہے اے انہاں سیٹنگ کی دیئے کیونکہ بزرگ پڑھ پڑھ کے انہاں دا تجربہ اتنا ہے بھائی ایتھے ہو سی تو تاں فٹ ہو غازی رنگ لاوے انہاں کول دعا لاونی باوی علی رضا کولوں سارے دا کرن کولوں اللہ وکھرا بنایا رتبہ حسین دا اللہ وکھرا زواری دے ساتھیو رتبہ حسین اللہ وکھرا بنائے شیر پڑھیاں سارے حلالی سر جاؤ جڑا بادشاہ امام حسین دا نوکر اللہ وکھرا بنائے رتبہ حسین اللہ وکھرا بنائے ترہ شبان کو نازل ہویا اسلام دا کاجے شعبان کو نازل ہویا دین اسلام دا کاجے تے شعبان کو نازل ہویا دین اسلام دا کاجے ایندے جشن جیا کے ہوندا ہے ہر مومن دا حج اللہ وکھرا بنایا ہے اجی صلوات پڑھو بسم اللہ باو تاہر شاہ جی اے اچھی ہے تو ایک جھکی پڑھ با مقدے پائیں کیونکہ زاکران دی مجلس ہے کہ زاکران دی مجلس سے لمحے نہیں ہوں دے بانی ہے دی تے ہو ونجن گزر بھائی ٹھیک ہے نا تے ادو دیگے رہے تے بات کچھی ہے حسین آگا لالا ودہ ہے انہا کو آکو چی سلوات تپڑے اے میرے پیر دا دروازہ میرے پیر دا دروازہ میرے پیر دا دروازہ میرے پیر دا دروازہ میرے پیر دا میرے پیر دا میرا پترے تو بلندہ بیٹھا خیرات منگنے پہ ہو سکتے ہیں صرف سیدہ بادشاہ دعا کرنی ہے تینا دروے بابا امیر شاہ جی حج سے توجہ مسوم جل تو مسوم ہوتا ہے شوم میں سے شوم ہوتا ہے علی دا دشمن نو سنگ نہیں ہوتا ہے عادتا تو ملوم ہوتا ہے میرے پیر دا دروازہ دعا چاہو لو حیدری
ਨਹੀਂ ਪਏ ਇਹੋ ਕੋਈ ਦੇਰ ਲੱਗਦੀ ਹੈ ਆਦੀ ਰੰਗਲਾ ਵੇ ਮੇਰੇ ਪੀਰ ਦਾ ਦਰਵਾਜ਼ਾ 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 ਮੇਰੇ ਪੀਰ ਦਾ ਤਵੱਜੋ ਮੇਰੇ ਪੀਰ ਦਾ ਦਰਵਾਜ਼ਾ ਅਲੀ ਤੂੰ ਸੋਚਣ ਤੇ ਜੋ ਵੀ ਆਪਣਾ ਮਗਜ਼ ਖਪਤਾ ਵਧਾ ਕਰੇਂਦਾ ਅਲੀ ਕੋ ਸੋਚਣ ਤੇ ਜੋ ਵੀ ਆਪਣਾ ਮਗਜ਼ ਖਪਤਾ ਵਧਾ ਕਰੇਂਦਾ ਉਹ ਸ਼ਖਸ ਆਪਣੇ ਲਈ ਆਪ ਦੋਜ਼ਖ ਦੀ ਬਾਗ ਉਤਰਤਾ ਵਧਾ ਕਰੇਂਦਾ ਅਲੀ ਤੂੰ ਏ ਅਲੀ ਹੈ ਮੈਂ ਕੋ ਉਹ ਆਦਮੀ ਦੀ ਸਮਝ ਨਹੀਂ ਆਂਦੀ ਜੇ ਕੋ ਖਬਰ ਨਹੀਂ ਮੈਂ ਆਪ ਕਹਿੰਦਾ ਅਲੀ ਦਾ ਪੱਤਾ ਵਧਾ ਕਰੇਂਦਾ ਉਹ ਮੇਰੇ ਪੀਰ ਦਾ ਦਰਵਾਜ਼ਾ ਜਿਹੜਾ ਹਲਾਲੀ ਹੱਜ ਜਾਵੇ ਹਾਜ਼ਰੀ ਮੇਰੇ ਪੀਰ ਦਾ ਦਰਵਾਜ਼ਾ ਮੇਰੇ ਪੀਰ ਦਾ ਦਰਵਾਜ਼ਾ ਮੇਰੇ ਪੀਰ ਦਾ ਦਰਵਾਜ਼ਾ ਦਫਨ ਕੀਤਾ ਏ ਤੇਰੇ ਵੀਰਾਂ ਕੋ ਜਿਹੜੇ ਉਹਨਾਂ ਕੋਲੋਂ ਬਣਾਇਓ ਜਿਹਨਾਂ ਦੀਆਂ ਲਾਸ਼ਾਂ ਤੋਂ ਸਕੀਆਂ ਬਹਿਣਾ ਇੰਜ ਗੁਜ਼ਰੀਆਂ ਜਿਵੇਂ ਲੱਗਦੇ ਕੁਝ ਨਾ ਫਜ਼ਾਇਲ ਅਮੀਰ ਬਣ ਕੇ ਮਸ ਗਰੀਬ ਬਣ ਕੇ ਜ਼ੇਵਰ ਲਹਿ ਗਏ ਨਿਸ਼ਾਨ ਰਹਿ ਗਏ ਕੈਦਾਂ ਛੁੱਟ ਗਈਆਂ ਨਸਲਾਂ ਮੁੱਕ ਗਈਆਂ ਤਿਰਵੰਜਾ ਚਿਤਰਾ ਮਹਮਲ 120 ਚੋਂ 12 ਜ਼ਖਮੀ 85 ਬੱਚਿਆਂ ਚੋਂ 9 ਯਤੀਮ ਇਹ ਨੁਕਸਾਨ ਅਲੀ ਦੀ ਲੁੱਟੀ ਹੋਈ ਧੀ ਦਾ ਜਿਹਦਾ ਦਿਲ ਲਾ ਕੇ ਉਹ ਹਾਏ ਕਰੇ ਹਾਂਜ ਨਾ ਆਵੇ ਤਾਂ ਹਾਏ ਵੀ ਇਬਾਦਤ ਅਲੀ ਅਕਬਰ ਦੀ ਜਗੀਰ ਦਾ ਬੰਨਾ ਜਾਬਿਰ ਇਬਨ ਅਬਦੁੱਲਾ ਅਨਸਾਰੀ ਸ਼ਰੀਫਾਂ ਦੀਆਂ ਕਬਰਾਂ ਦਾ ਮੁਜਾਵਰ ਤਰਾ ਮਾਮਲਾ ਜਦੀਦ ਪਈ ਏ ਗਾਜ਼ੀ ਦੀ ਕਬਰ ਤੂੰ ਤਲੀਆਂ ਦੀ ਟੇਕ ਤੇ ਉੱਠੇ ਰੋ ਕਿਆ ਦਾ ਮਡਾਲਾ ਸਲਾਏ ਉਹ ਨਾ ਹੋਵੇ ਇਹ ਕੱਚੀਏ ਜਿਹੜੇ ਅਦਬ ਸੁਣਦੇ ਹੋ ਸਰ ਚਾਓ ਮਡਾਲਾ ਸਲਾਏ ਉਹ ਨਾ ਹੋਵੇ ਵਤਰੀ ਜੇ ਕਦਮ ਤੇ ਆਪਣੇ ਆਪ ਨੂੰ ਤਸੱਲੀ ਦੇ ਕਿਆ ਦਾ ਨਹੀਂ ਨਹੀਂ ਇਹ ਉਹ ਨਹੀਂ ਹੋ ਸਕਦੇ ਉਹ ਮਾਮਲ ਡੇਰਾ ਏ ਇਹ ਮਾਮਲ ਥੋੜੇ ਨੇੜੇ ਆਏ ਕੈਦੀ ਮੇਰਾ ਸਲਾਮ ਸੈਯਦਾ ਦੇ ਮੈਡੇ ਸਲਾਮ ਕਿੱਥੋਂ ਧਿਆਨ ਹੈ ਸੈਯਦਾ ਦੇ ਸ਼ਾਮ ਆਵਾਜ਼ਾਂ ਦੇ ਜਿਹੜੀਆਂ ਮਾਮਲਾ ਚੇਂਜ ਬੈਠੀਆਂ ਜਿਵੇਂ ਕੁਰਾਨ ਦੇ ਖਿਲਾਫ ਆਉਂਦੇ ਜੇ ਤੁਰ ਸਕਦੀਆਂ ਤਾਂ ਮਾਮਲ ਬਹਾਚਾ ਜੇ ਤੁਰਨ ਦੀ ਆਦਿ ਨਹੀਂ ਤਵੱਲਾ ਮਾਰ ਜੰਗਲ ਨਹੀਂ ਇਹ ਜੰਨਤ ਰੋਕਿਆਂ ਦੀ ਬਚੜਾ ਇਹਨੂੰ ਆ ਕਿਸੇ ਨੂੰ ਜੰਨਤ ਬਣਾਵਣ ਕਾਣ ਤਾਂ ਮੈਂ ਸ਼ਾਮ ਗਈਆਂ ਮੈਂ ਚਾਦਰ ਲੁਟਾਈਏ ਮੈਂ ਜ਼ੇਵਰ ਪਾਇਨ ਮੈਂ ਅਕਬਰ ਮਰਾਇਆ ਬਜ਼ੁਰਗ ਪੜਦਿਆਂ ਜਾਬਿਰ ਤੇ ਸਜਾਦ ਦੀਆਂ ਗੱਲਾਂ ਬਤੂਲ ਦੀ ਜ਼ਖਮੀ ਦੀ ਮਾਮਲ ਸੁਣੀਆਂ ਪੁੱਛਿਆ ਸਜਾਦ ਕੋਈ ਮੁਕਾਣੀ ਆਈ ਅੰਮਾ ਇਹ ਤਾਂ ਮੁਕਾਣੀ ਲਗਨ ਸਿਜਣੇ ਦਾ ਨਹੀਂ ਕਿ ਆਦੇ ਆਦੇ ਪੈਦਲ ਆਓ ਰੋਕਿਆਂ ਦੀ ਮੈਂ ਤੇ ਜਾਗੀਰ ਪੈਦਲ ਪੁੱਛਦੇ ਕਹਿੰਦਾ ਹੁਕਮੇ ਉਹ ਕੱਚਿਆਂ ਲੈ ਬਜ਼ੁਰਗ ਪੜਦੇ ਜਾ ਮੇਰਾ ਮਾਮਾ ਜ਼ਮੀਨ ਤੇ ਰੱਖਿਆ ਅਦਬ ਦੀ ਜ਼ਮੀਨ ਚਮਕਿਆਂ ਦੇ ਬਿਸਮਿਲ੍ਲਾਹ ਰਹਿਮਾਨ ਰਹੀ ਮੇਰੇ ਸਰਦਾਰ ਦਾ ਨਾਂ ਹੈ ਪਾਉ ਸਿਬਨੇ ਅਲੀ ਬਜ਼ੁਰਗ ਪੜਦੇ ਨੇ ਡਾ ਜੁੜ ਕੇ ਜਾ ਫਿਰ ਦੇ ਮੂੰਹ ਚੁਗਾ ਲਈ ਦਾ ਨਾਂ ਨਿਕਲੇ ਰੋਕਿਆਂ ਦੀ ਸਜਾ ਦੇ ਸੁਣੋ ਆਪ ਜੇ ਥੱਕ ਨੀ ਪਿਆ ਤਾਂ ਨਾ ਵੱਧ ਚਾ ਇਹ ਪਹਿਲਾ ਬੰਦਾ ਹੈ ਜੇ ਏਡੇ ਅਦਬ ਨਾਲ ਮੇਰੇ ਭਰਾ ਦਾ ਨਾਂ ਚਾਏ ਕਰਬਲਾ ਤੋਂ ਸ਼ਾਮ ਤਾਈ ਮੈਂ ਬਾਗੀ ਦੀ ਭੇਣ ਸੜੀਂਦੀ ਗਈ ਨੌ ਵਾਰੀ ਬਜ਼ੁਰਗ ਪੜਦੇ ਹਨ ਜਾਬਿਰ ਦੱਸਿਆ ਤੇ ਬਤੂਲ ਦੀ ਜ਼ਖਮੀ ਦੀ ਸੁਣਿਆ ਆਵਾਜ਼ਾਂ ਦਾ ਮੈਡੀ ਤੇ ਮਜਾ ਲੈ ਮੇਰੇ ਸਰਦਾਰ ਦਾ ਹੁਕਮੇ ਆਵਾਜ਼ਾਂ ਦਾ ਸਜਾਦ ਬਾ ਚਮਾਮਲ ਮੇਰੇ ਭਰਾਵਾਂ ਦਾ ਪਹਿਲਾ ਹੁਕਮੇ ਅੱਜ ਮੈਂ ਤੁਰਸਾਂ ਮਾਸ਼ਰ ਤਾਈ ਮੇਰੇ ਭਰਾ ਦੇ ਮੰਨਣ ਵਾਲੇ ਤੁਰਸਨ ਮੈਂ ਬਿਰਾਵਾਂ ਦੀ ਜ਼ਵਾਰ ਬਣਦੀਆਂ ਬਹਿ ਗਏ ਮਹਮਲ ਕੱਚੀਆਂ ਲੈ ਲੈ ਪਈਆਂ ਬਤੂਲ ਦੀਆਂ ਜ਼ਖਮੀ ਦੀਆਂ ਨਾਲ ਵਸਤੀ ਬਣੀ ਅਸਰ ਦੇ ਲੋਕਾਂ ਦੀ ਜਿਹੜੇ ਕਰਬਲਾ ਦੇ ਜ਼ਵਾਰੋ ਤੁਸਾਂ ਗਵਾਈ ਦੇਵੋ ਜਿਹੜੇ ਨੇ ਗਏ ਹੁਸੈਨ ਦਾ ਜ਼ਵਾਰਾ ਝੋਲੀ ਚਾ ਕੇ ਦੁਆ ਕਰਦਾ ਮੌਲਾ ਜਲਦੀ ਲੈ ਜਾਵੇ
ਇਹਨਾਂ ਨੂੰ ਪਤਾ ਲੱਗਾ ਜੋ ਅਲੀ ਦੀ ਜ਼ਖਮੀ ਧੀ ਦੀ ਕੈਦ ਛੁੱਟ ਗਈ ਏ ਜ਼ੇਵਰ ਲਹਿ ਗਏ ਬਿਨਾਵਾਂ ਦੀ ਜਗੀਰ ਜਾ ਗਈ ਏ ਇਹਨਾਂ ਸਰਾਂ ਤੋਂ ਦੁਪੱਟੇ ਜਲਾਇਨ ਕਮਰਾ ਨਾਲ ਮੌਤ ਦੇ ਸੰਦਲੇ ਚ ਬੱਧੇ ਨੇ ਸਰ ਕਰਬਲਾ ਦੀ ਖਾਕ ਚ ਪਈ ਨੇ ਸਰ ਦੇਵਾਲ ਖੋਲ ਕੇ ਮਾਤਮ ਕਰੇ ਦੀਆਂ ਉਥਾਈਆਂ ਇੰਜ ਤਾਂ ਪੁੱਛਦੀ ਖੜੀ ਆਈ ਸੱਜਾ ਜਦਾਂ ਮੈਂ ਸ਼ਾਮ ਗਈ ਆਏ ਮੁਸਲੇ ਕਬਰਾਂ ਕੋਈ ਨਾ ਹਨ ਉਸਲੇ ਦਫਨ ਕੋਈ ਨਾ ਹਨ ਮੇਰੇ ਬਿਰਾਵਾਂ ਦੇ ਕਫਨ ਕੋਈ ਨਾ ਹਨ ਕਬਰਾਂ ਕੈ ਬਣਾਈਆਂ ਦਫਨ ਕੈ ਕੀਤੇ ਕਫਨ ਕੈ ਪਵਾਏ ਕੱਛੀਆਂ ਲੈ ਗੱਲ ਮੁੱਕੀ ਬਤੂਲ ਦੀ ਜ਼ਖਮੀ ਦੀ ਦੀ ਤੇ ਜਾਣ ਪਈਆਂ ਬੰਨੀਆਂ ਸਦੀਆਂ ਔਰਤਾਂ ਸੈਣ ਦੇ ਕਦਮਾਂ ਤੇ ਰੋ ਕੇ ਆਦੀਆਂ ਬੀਬੀ ਨਰੂਆ ਦਫਨ ਕੀਤਾ ਤੇਰੇ ਵੀਰਾਂ ਕੋ ਗੁਰਬਤ ਦੇ ਕਫਾਨ ਪਵਾ ਕੇ ਤੇ ਅਸਾਂ ਬੇੜੀ ਬਣ ਕੇ ਵੈਣ ਕੀਤੇ ਹਰ ਇੱਕ ਦੀ ਲਾਸ਼ ਤੇ ਲਾਸ਼ ਤੇ ਆ ਜਿਹੜਾ ਅਮੀਰ ਬੰਦਾ ਹੁੰਦਾ ਹੱਥ ਸੀਨੇ ਤੇ ਨਾ ਆਵੇ ਸਦਕੇ ਸਦਕੇ ਜਿਹੜਾ ਪਰਚਾ ਬਣਾਏ ਲੱਖ ਦਫਾ ਬੜੀ ਕਬੂਲ ਬਦਲੇ ਫਾਨ ਪਵਾ ਕੇ ਤੇ ਅਸਾਂ ਬੇੜੀ ਬਣ ਕੇ ਵੈਣ ਕੀਤੇ ਹਰ ਇੱਕ ਦੀ ਲਾਸ਼ ਤੇ ਆ ਸਦਕੇ ਸਦਕੇ ਭਲਾ ਹੋਈ ਆਦੀਆਂ ਅਲੀ ਦੀ ਵੱਡੀ ਧੀ ਤੂੰ ਏ ਬੀਬੀ ਆਦੀ ਹਾ ਉਹ ਪੁੱਤਰਾ ਮੋਈ ਆਲੀਆ ਮੈਂ ਆ ਚਾਚਾ ਜੀ ਤੇਰੀ ਚਿੱਟੀ ਦਾੜੀ ਦੀ ਕਸਮ ਇਹਨਾਂ ਵੈਣ ਕੀਤਾ ਜ਼ਰੀਆਂ ਹਲ ਗਈਆਂ ਨਹੀਂ ਰੁਕਦੀ ਵਧਾ ਤੁਰਦਾ ਏ ਕਮਰ ਕਮਰ ਨਿਵਾ ਸਦਕੇ ਸਦਕੇ ਬਤੂਲ ਦੀ ਜ਼ਖਮੀ ਦੀ ਤੇਰਾ ਮਾਤਮ ਕਬੂਲ ਕਰੇ ਭਲਾ ਹੋਈ ਬਾਈ ਸਾਲਾ ਕਹੇ ਗਮ ਵਿੱਚ ਨਾ ਰੋਵੇ ਜੀ ਬਿਸਮਿਲਾ ਕਰਾਂ ਪਿੱਛੇ ਬਜ਼ੁਰਗ ਬੈਠਣ ਸੈਯਦ ਬੈਠਣ ਲੰਬੜ ਨਹੀਂ ਅੱਧਾ ਵੈਣ ਕਿਉਂਕਿ ਅਦਬ ਦੀ ਨਗਰੀ ਏ ਅਦਬ ਦੇ ਵਾਸੀ ਲੋਗੋ ਜਿਹੜਾ ਅਦਬ ਸੁਣਦਾ ਹੈ ਸਰ ਚਾਹੋ ਤੁਹਾਨੂੰ ਬਜ਼ੁਰਗਾਂ ਦਾ ਖੂਨ ਦੀ ਕਲਮ ਨਾਲ ਲਿਖਿਆ ਹੋਇਆ ਵੈਣ ਸੁਣਾਓ ਬਾਬਾ ਜੀ ਮਿੰਬਰ ਗਵਾਏ ਜਿਹੜੇ ਵੇਲੇ ਨਾ ਖਸੈਣ ਕਫਨ ਸਾਂ ਪਵਾਏ ਦਫਨ ਸਾਂ ਕੀਤੇ ਕਬਰਾਂ ਸਾਂ ਬਣਾਈ ਬਤੂਲ ਦੀ ਜ਼ਖਮੀ ਦੀ ਆਦੀ ਮੈਂ ਤੁਹਾਡੀ ਮਮਨੂਨ ਹਾਂ ਲਗਨ ਮੈਂ ਸ਼ਾਮ ਵਿੱਚ ਵੱਲੀਆਂ ਮੈਨੂੰ ਬਿਰਾਵਾਂ ਦੇ ਕਾਤਲਾਂ ਇਤਨਾ ਜਗਾਇਆ ਮੇਰੀਆਂ ਅੱਖਾਂ ਦੀ ਬਿਨਾਈ ਮੁੱਕ ਗਈ ਮਿਹਰਬਾਨੀ ਕਰੋ ਮੈਨੂੰ ਕਬਰਾਂ ਦੀ ਪਹਿਚਾਣ ਕਰਵਾਓ ਆਦਮ ਹੁਸੈਨ ਸਾਹਮਣੇ ਡੇ ਜਿਹੜੀ ਵੱਡੀ ਮਜ਼ਾਰ ਏ ਸ਼ਹੀਦ ਆਜ਼ਮ ਤੇਰੇ ਬਿਰਾ ਹੁਸੈਨ ਦੀ ਏ ਨਾਲ ਅਲੀ ਅਕਬਰ ਏ ਨਾਲ ਅਸਗਰ ਏ ਉਹ ਹਸਨ ਦੇ ਯਤੀਮ ਏ ਕੱਛੀਆਂ ਲੈ ਮਿੰਬਰ ਗਵਾਏ ਜਾਣ ਪਈਏ ਬਤੂਲ ਦੀ ਜ਼ਖਮੀ ਦੀ ਮਿੱਟੀ ਤੇ ਆਵਾਜ਼ਾਂ ਦੇ ਮਾਈਆਂ ਤੇ ਮੇਰਾ ਅੱਬਾ ਜਿਹੜਾ ਬੰਦਾ ਪਰਚਾਵਣ ਸਵਾਬ ਸਮਝਦਾ ਆਵਾਜ਼ਾਂ ਦੇ ਸੈਣ ਸਾਹਮਣੇ ਡੇਗ ਜਿੱਤਣ ਸਫੈਦ ਰੰਗ ਦੇ ਪੱਖੀ ਬੈਠੇ ਨੂੰ ਕਬਾਰੇ ਤੇਰੇ ਅਬਾਸ ਬਿਰਾ ਦੀ ਬੀਬੀਆਂ ਦੀਆਂ ਸਾਰੇ ਸ਼ਹੀਦ ਮੈਨੂੰ ਮਾਫ਼ੀ ਦਿਵਿਆ ਏ ਪਹਿਲੇ ਪਹਿਲੇ ਮੈਂ ਗਾਜ਼ੀ ਨੂੰ ਮਿਲਣਾ ਏ ਸਦਕੇ ਆ ਵਹਿਣੀ ਵਾਲੇ ਬਿਰਾ ਜਿਹੜੇ ਬੈਠੇ ਉਹ ਹਾਏ ਜ਼ਰੂਰ ਕਰੀ ਤੁਰ ਪਈ ਏ ਅਜਾ ਤ੍ਰੀਜੇ ਕਦਮ ਤੇ ਆਈ ਆਈ ਪੱਖੀਆਂ ਡਿੱਠਾ ਜੋ ਵੇਣ ਬਿਰਾ ਦੀ ਕਬਰ ਤੇ ਪਈ ਆਉਂਦੀ ਏ ਮਿੰਬਰ ਗਵਾਏ ਪਰਵਾਜ਼ ਨਹੀਂ ਕੀਤੀ ਤੇਜ਼ ਤੇਜ਼ ਕਦਮ ਚਾ ਕੇ ਗਾਜ਼ੀ ਦੀ ਕਬਰ ਛੋੜਨੀ ਸ਼ੁਰੂ ਕੀਤੀ ਨੇ ਤੂੰ ਆਏ ਪਿਆ ਕਰਨਾ ਏ ਬਤੂਲ ਦੀ ਜ਼ਖਮੀ ਦੀ ਮੰਜ਼ਰ ਡਿੱਠਾ ਮਿੰਬਰ ਗਵਾਏ ਮਿੱਟੀ ਤੇ ਜਾਣ ਪਈ ਏ ਇਹਦੇ ਦੁੱਖੇ ਵੈਣ ਕੀਤੇ ਤਰੀਆਂ ਵਸਦੀਆਂ ਅੱਖਾਂ ਦੀ ਕਸਮ ਏ ਹੁਸੈਨ ਦੀ ਭੈਣ ਕਬਰਾਂ ਹੱਲਣ ਲੱਗ ਗਈਆਂ ਸੈਣੀ ਕੋਲ ਆਈਆਂ ਨਵਾਜ਼ਾਂ ਦੇ ਸੈਣ ਕਬਰ ਤੇ ਨੀ ਗਈ ਵੈਣ ਕਿਉਂ ਪਈ ਕਰੇ ਨੀ ਏ ਗੱਲ ਚ ਬਾਈ ਪਾ ਕੇ ਆਦੀ ਏ ਇੱਕ ਗੱਲ ਬਚਪਨ ਦੀ ਵੋ ਮੈਂ ਕੋ ਪੱਖੀਆਂ ਯਾਦ ਡਿਵਾਈ ਏ ਤੇ ਇਸ ਘਰ ਤੋਂ ਉੱਡ ਕੇ ਨਹੀਂ ਲੱਗਣਾ ਇਸ ਘਰ ਜ਼ਹਰਾ ਦੀ ਜ਼ਹਰਾ ਦੀ ਜਾਈ ਏ ਆਵਾਜ਼ਾਂ ਦਾ ਉਹ ਵੇਲਾ ਯਾਦ ਆਏ ਮਾਜ਼ੇ ਸਮੇਂ ਹੁਣ ਜਿਹੜਾ ਦੇ ਸਾਹਮਣੇ ਜ਼ਾਕਰੀਆ ਨੇ ਬੈ ਜਨਾਬ ਕਮਰ ਅਬਾਸ ਖਰਲ ਆਫ ਕਮਾਲੀਆ
اور انہوں تو بعد پاکستان دے نامور ذاکر شہنشاہ قصید مصاحب جناب چودری عطا حسین رنگڑ صاحب ممبر پاک تے تشریف لا چکے اور انہوں تو بعد ذاکر اہل بیت بیرون مصاحب جناب قبلہ سید مرتضی عاشق افلوٹیاں والے اور انہوں تو بعد فخر الزاکرین جناب سید محمد حسین شاہ صاحب بنگلہ یاسمین اور انہوں تو بعد نفیس الزاکرین ادیب الزاکرین جناب بابا سید مزمل حسین شاہ صاحب خاندان محمد بلند تر صلوات